दो सैट लैने गए चौथी का पंजवी का। पहले तो अस लै आ गया परीक्षा तेरिया किताबा इमान फातमा फोर क्लास बिस्मिल्लाह रहमान रहीम। अस्सलाम वालेकुम जी, की हाल चाल ने साडे देखण वाले तमाम भैन भाइयों दे। असीं उम्मीद करने हैं कि साडे देखण वाले तमाम भैन भाई बिलकुल ठीक ठाक होणगे। अलहमदुलिल्लाह जी असीं बिलकुल ठीक ठाक आ गए। तो अपना जी अज्ज का ब्लॉग बड़ा इंटरेस्टिंग होने वाला सी, मुकम्मल वाच करना। जिन्होंने अज तक चैनल को सबसक्राइब नहीं किया प्लीज थल दा लाल कलर का सबसक्राइब का बटन नजर आ रहा होना अगर दबा के नाल छोटा जहा बैल आइकन का बटन होना नहीं दबा के आल तो कर लो कि साडे आने वाले ब्लॉग ने आसानी साढ़े तक पहुँच सक। तो अज के दिन की रूटीन कुछ इस तरह हैगी कि कम बहुत ज्यादा नहीं गए लेकिन टाइम मेरे को थोड़ा हैगा क्योंकि सुबह सुबह तो दुकान की सैटिंग जी बाहर कर ली सी। कल ही काफ़ी व्यूअर कह रहे थे असल से सैकंड टाइम ही सारा समान जहाँ बाहर कड़ते होंगे हो सुबह सुबह टाइम ही कड़ लेकर असल तो थोड़ी बहुत ही देखो ना उन्होंने धुप लग रही हैगी खिलौने वगैरह ना। तो पहले इन्होंने उत्तों रंग जरा ना देखो धुप की वजह तो ही हट गया हो गया थोड़ा फीका फीका हो गया है। ऐसे वजह तो असं इस टाइम नहीं रखने क्योंकि सामने थोड़ा सूरज आंदा है। कोशिश होंगी कि जिम्मे दोपहर के टाइम हो रहे हैं इस साइड जिम्मे छां दी जा रही हैगी फिर तकरीबन दो ढाई बजे ना मुकम्मल इतने छां आ जाती। साड़ी कोशिश होंगी कि तकरीबन दो एक बजे असं इतने बाहर समान रखते करिए क्योंकि हूँ वेखो बाहर गली दे विच कोई भी नहीं दन नज़र आ रहा होना है। हर कोई समझ लो रेस्ट कर रहा है क्योंकि दोपहर का टाइम होने वाला है ना तो गर्मी बहुत ज़्यादा हैगी। लेकिन असी हूँ जरा ना निकल लगे खाला जान वाल जाना है उदों चल के ना परीक्षा जी वर्दियाँ सिलाई कराने वास्ते दे आए थे वो ले आनिया नहीं उन्हें बटन ही अम्मी जाना मेरे को फिर देने के जेब बटन इतों लैके जाने ला के देने ने किताबा भी ले आनिया ने। समझ लो अज दिन जरा ना वैसे काम ही बहुत ज्यादा नहीं गए फिर शॉप नू ही नाल मैनेज करना है। इतने तो चलो अबू जान बैठ जाएंगे साढ़े जावन तो बाद बस समझ जाना आप पहले निकलीए खाला जाने वाल होइए खाला जाने वाल हो के आने गए उस तो बाद फिर शहर जावे उधरों सिलेंडर भी लैना है तो किताबा ही लै आवे और भी कोई समान शहरों लैना तो वह लैके आके उस तो बाद फिर दुकान जी ने इंशाल्लाह ताला अज समोसे पकौड़े तलाई करें क्योंकि अगे ना जिस टाइम तलाई का टाइम हों से उस तो पहले मैं सारी सैटिंग कर लग्या हों करद करद थक जाता सो तो हट के ना पकौड़े समोसे जोड़ा है उनकी तलाई नहीं होती है मेरे को लेकिन कोई नहीं अज इंशाला तला ने भी करा हम जाने ना आप निकलीए होर तुम अपना सूट वगैरह तो नहीं सिलाई वास्ते कोई देना तो चलने जी अल्लाह ने याद करके उदो आके इंशाला तला फिर दुकान का भी देखने बाकी तो पिंड ही निकल पे तो हूँ फिर चलने खाला जाने वाले कुछ टाइम से अभी खाला जाने वाले घर ही आवेंगे। तो आ देखो मक्की का खेत कि प्यारा लग रहा माशाल्लाह। वैसे ना तकरीबन कुछ दिन नहीं हो गए बीजे लेकिन दिन ब दिन बहुत तेजी ना बढ़ रहे तकरीबन दो महीने अढ़ाई महीने तो बीजा ने तैयार हो अढ़ाई महीनों के मक्की का जोड़ा ना तैयार हो जाती फसल बिल्कुल रेडी हो जाती ज्यादा ना जो तरबूज की हूँ पटाई शुरू हो जाएगी आम उदो होती है कि जो इन्हें छली लगी होंगी उदो तो तरबूज इसे वाला आप देख लो तो तरबूज केडे केडे लगे हुए हैं समझ लो कि एक महीने के अंदर अंदर बाकी की मकई जी तैयार हो जानी छली वगैरह लग के पक जाए। तो जेडे तनु मैं तरबूज दिखा रहा सी ना ये जेडे मालक ने तरबूज गड्ढे सी ना फौत हो गए हुए हैं क्योंकि अम्मी जान दे दूर के चाचू लगते सीगे वो ना जेडे दिन गड रहे थे प्याज वगैरह मैं इतों गुजरिया तो उस दिन सानू सलाम वगैरह लिया तकरीबन तीन चार दिन बाद अचानक ना तबीयत खराब हुई तो दिल का मसला सीगा बीमारी दिल अटैक होगा तो बेचारे अल्लाह ने प्यारे हो गए। तो उस बाद उन्होंने बाइया ने सारा खेत संभाले लेकिन जो उन्हें खेत कढ़िया उन्हें कुछ सोचा ना सीगा कि मैं तो यह फल है वो हासिल करना भी है या नहीं करना देख लो पहले ही जो है ना छोटा जो उनका पुत्र है स्नैन भी छोटा है बाकी कोई ना यही है ना कि कोई पता नहीं अगर मैं उन्हें तू जा रहा खाला जाने वाला की पता खाला जाने वाला घर पहुंच पाऊंगा या ना पहुंच पाऊंगा यह भी कोई पता नहीं ये अल्लाह ही बस जानता है। हाँ देखो जी एक डारी बनी हुई है कि जानवर वगैरह वास्ते चारा वगैरह लाकर काट के जानवर पा दें।
खेती की जा रही तरबूज की हैगी या फिर गंदम की हैगी, मक्की वाली थोड़ी बहुत ही लोग ने लाई हैगी। हुण अगे जो फिर कटी जाए ना गंदम, गंदम कटीवन तो बाद फिर पिछेतरी मकई भी जी कटी है वो फिर बाद कटन गए। तो उतन तक अली तक जी ज़्यादा साढ़े को फसल नहीं है तरबूज हैगा या गंदम हैगी, गंदम सब तो ज़्यादा हैगी। तकरीबन कर लो कि 40% जो तरबूज गड्ढे हुए हैं, तरबूज बहुत ज़्यादा ने अद्धे अगे। बाकी देखो भाई और इतनी गर्मी च अपन भैंसा जी चलाते फिरते बने तू जहाँ घास फ्री वाला है खवाते फिरते हैं गे, साडा जहाँ घास बनया तो है ना बिल्कुल फ्री है। बाकी इतने रस्ते देता खाला बह रहे हूँ मोटरसाइकिल टपाने देखो एवं ही रस्ते बने हुए सारे कच्चे, फिर उन्होंने फसल में पानी लाया ना भाई और खाला जाने घर जी असं पहुंचे खड़े हाँ गए। मैं क्या पहले उन्होंने जो अपना घर है इतों पता करने खाला और घर इधर ना फिरते हुए तो फिर अगे चले जावे जो महाराज घर रेंगे ने उन्होंने फिर उधर ही होने तुम पता ही है। तो इतों के रस्ते बड़े अजीब जे ने बन्ने जे ने गे क्योंकि थोड़े शॉर्टकट रस्ता बन जाता इस वजह तो इस साइड तो मैं आया आ गया। तो आ गया जी खाला जानवर का अपना घर जिंदरा ही वग्या पे उधर ही चलने आ गए। बाकी है ना तुम दिखा देव छोटा जहा कस्बा ही है पेंड ही होना आहिस्ता आहिस्ता बन रहा है, काफ़ी इतने आबादी हैगी नाल ही पढ़ाई वगैरह की कोई टेंशन नहीं, सरकारी स्कूल हैगा इनका अलग इसका कस्बे का ही पेंड ही होना सदीना शुरू हो जाना क्योंकि काफ़ी इतने ना आबादी बन जाती है। वैसे अम्मी जान जिमें खाला जान उन्होंने घर इतने बनाना है ना इन्होंने मशुरा देवे इत दुकान ही बना लो, दुकान बना लो क्योंकि दुकाना नहीं है अगे वाले पिंड जरा इस साइड से आ जाता ना उनके नहीं दुकाना इतने इस जगह कोई कोई भी दुकान है इतने बड़ी दुकान चलेगी क्योंकि काफ़ी घर ने तकरीबन फिर भी ना आबादी बन जाती 50-60 घर तो पक्के ही होने। तो इस आबादी तो अगर हट के देखा जाए तो इतने जी अगे आबादी हैगी उ 200-300 घर है बड़ी व्डे जिस समझ लो पिंड हैगा नाल ही, जो अगर इतने कपड़े वगैरह का काम खाला जान खरना तो यह सारा पिंड ही इन्होंने को खरीदते जाने अपने पिंड ज़्यादा आबादी बन जाती अगर देखा जाए इधरों। तो खाला जान और जो उत्थे अपना घर बनावे ना उन्होंने मशुरा मैं देवगा कि थोड़िया थोड़िया जो चीज़ा हो गई जुतियां के 2-3 डब्बे जोड़े ने गे या हो गया कपड़े के 2-3 सूट जोड़े ने गे अगर लिया के रखन के जो सेल होवे फिर और ले आवे अगर इतने इन्हों का काम चल गया ना तो अल्लाह का शुक्र इन्हों का मी जाना इतने भी जाना काफ़ी रोज़गार बन जाना है एक शॉप बना लवन गए उनके सारा सैटअप कर लैन गए जिस तरह से किया होगा। तो आ गया जी खाला जान और आले बाकी अंदर खाला जान और चलने मैं अपने भैन भाइयों ने दिखा देव कि खाला जान और इस तरह थाफिया थपते होंगे ने खाला जान और पाइं अगले दिन दस रही सुकने इतने पाई हुई साइडा तो जोड़ के रखी हुई नेगी तो बेच ही उन्होंने थपिया हुई साइडा दीवारा बना के जगह बल के भी जेडे इतों के वडेरे ने ना उन्होंने जगह पही हैगी वेली इत जानवर वगैरह कोई बन लेंगे नहीं जिन्हें रखे हुए नहीं गए उन्होंने जानवर सामभते नहीं गए आदत जिमें कर लो तो उनका दुध वगैरह बेच के घर का गुजारा करते हैं गे। तो इतों ही खाला जान और आले आ गए गए बाकी खाला जान ने ना वर्दिया जी सिलाई करके रख लिया सीगिया माशाल्लाह खाला इतना ही होगा आयशा तो खाला नो वड्डा हैगा कद चल ठीक हो चलो बटन ला दो फिर चलने बाकी खाला जान जे सारिया वर्दियां दे बटन लान नु लगी हुई हैं आखरी बस लग गए चलो ठीक है क्योंकि सानू ही लेट हो रही है चल के फिर दुकान दे बाकी भी काम नहीं गा तुहानू पता है शहर भी जाना पैना है इत्थे चलने आगे फिर इंशाल्लाह ताला चल के देखने क्योंकि गर्मी बहुत ज्यादा हैगी सूरज बिलकुल उत्ते आ गया फिर ते खाला जानवर ने ना अपना घर जो साफ सुथरा किया होगा थलों गोहा वगैरह मार के ना साफ सुथरी जगह बनाई हुई है। ए तो खाला जान का छोटा जहा घर सी इतने तो इन्होंने समझ लो कि
ਲਿੰਬਾਈ ਵਗੈਰਾ ਕਰਨ ਜ਼ਿਆਦਾ ਪਰੇਸ਼ਾਨੀ ਨਹੀਂ ਬਣਦੀ ਸੀਗੀ, ਲੇਕਿਨ ਜਦੋਂ ਉਹਨਾਂ ਨੇ ਉਹ ਆਪਣੇ ਘਰ ਜਾਣਾ ਹੈਗਾ ਉੱਥੇ ਨਾਲ ਬੜੀ ਪਰੇਸ਼ਾਨੀ ਬਣੇਗੀ। ਲਿਪਾਈ ਵਗੈਰਾ ਕਰਨ 3-4 ਦਿਨ ਲੱਗ ਗਏ ਕਰਨ, ਇੱਕ ਦਿਨ ਨੇ ਸਾਰਾ ਹੋ ਜਾਂਦਾ ਹੈਗਾ। ਥੱਲੇ ਲਿਪਾਈ ਕਰਦੇ ਨਾ ਥੱਲੇ ਦੀ, ਉਹ ਇੱਥੇ ਤੰਦੂਰੀ ਵਗੈਰਾ ਪੱਟ ਕੇ ਲੈ ਗਏ ਸੀ ਉਸ ਦਿਨ, ਇੱਟਾਂ ਵਗੈਰਾ ਉੱਧਰ ਲਾਈਆਂ ਨੇ ਜੀ, ਅਤੇ ਬਾਕੀ ਵੀ ਇੱਟਾਂ ਵਗੈਰਾ ਖਾਲਾਂ ਜਾਣ ਔਰ ਖੜੀਆਂ ਨੇ ਸਾਈਡਾਂ 'ਤੇ। ਇਹਦੇ 'ਚ ਇਹ ਹੈਗਾ ਕਮਰੇ 'ਚ ਇੱਟਾਂ ਇਹਨਾਂ ਦੀ ਗੜ ਜਾਣੀਆਂ, ਲੇਕਿਨ ਕੋਈ ਨਹੀਂ ਇਨਸ਼ਾ ਅੱਲਾਹ ਤਾਲਾ ਜਿਵੇਂ ਵੀ ਹੈਗਾ ਜੋ ਅੱਲਾਹ ਪਾਕ ਨੂੰ ਮਨਜ਼ੂਰ ਹੋਇਆ ਹੀ ਹੋਣਾ ਹੈਗਾ। ਇਹਨਾਂ ਦਾ ਦਿਲ ਹੈਗਾ ਕਿ ਇਹ ਕਮਰਾ ਇੱਕ ਵਾਰੀ ਐਵੇਂ ਖੜਾ ਰਹੇ ਅਤੇ ਉੱਧਰ ਜਿਹੜਾ ਨਾ ਆਪਣਾ ਕੁਛ ਨਾ ਕੁਛ ਕਿ ਇੱਕ ਗੁਜ਼ਾਰੇ ਮੁਤਾਬਿਕ ਕੋਈ ਕਮਰਾ ਵਗੈਰਾ ਜਿਵੇਂ ਕੱਚਾ ਬਣਿਆ ਹੋਇਆ ਪਹਿਲੇ ਹੀ, ਉਹਦੇ ਛੱਤ ਵਗੈਰਾ ਪਾ ਲਈਏ ਕਿ ਉੱਥੇ ਇਹ ਵਾਲਾ ਜਿਹਾ ਇਹਦੇ ਵਿੱਚ ਸਮਾਨ ਪਿਆ ਉੱਧਰ ਰੱਖ ਲਵਣ ਅਤੇ ਫਿਰ ਇਹ ਵਾਲਾ ਕਮਰਾ ਜਿਹਾ ਪੱਟ ਕੇ ਉੱਧਰ ਬਣਾ ਲਵਾਂ, ਕਿਉਂਕਿ ਉੱਤੇ ਉੱਤੇ ਸਮਾਨ ਲੱਗਿਆ ਹੋਇਆ ਖਾਲਾਂ ਜਾਣ ਔਰਾਂ ਦਾ ਹੀ ਹੈਗਾ, ਅਤੇ ਥੱਲੇ ਵਾਲੀ ਜ਼ਮੀਨ ਉਹ ਸਾਹਮਣੇ ਡੇਰਾ ਹੈਗਾ ਉਹਨਾਂ ਦੇ ਮਾਰਾਂ ਦੀ ਹੈਗੀ। ਅਤੇ ਵਰਦੀਆਂ ਦੇ ਬਟਨ ਵੀ ਖਾਲਾਂ ਜਾਣ ਨੇ ਲਾ ਦਿੱਤੇ ਨੇਗੇ, ਬਾਕੀ ਹੁਣ ਫਿਰ ਚੱਲਣੇ ਹੈਗੇ ਜੀ ਅਸੀਂ ਵਾਪਸ ਘਰ। ਮੋਟਰਸਾਈਕਲ ਸੀਟ ਨਹੀਂ ਜਾਣ, ਕਿੰਨੀ ਗਰਮ ਹੋ, ਗਰਮੀ ਬਹੁਤ ਜ਼ਿਆਦਾ ਹੈ। ਹਾਂ ਠੰਡੀ ਛਾਂ ਤੇ ਬੈਠਾ ਹੈਗਾ, ਬਾਕੀ ਗਰਮੀ ਕੁਛ ਇਤਨੀ ਜ਼ਿਆਦਾ। ਬੱਚਿਆਂ ਦਾ ਸੀ ਟਿਊਬਵੈਲ ਤੇ ਰਸ਼ ਦੇਖੋ ਨਾਵਾਂ ਨਾਲਿਆਂ ਦਾ ਨਾ। ਵਾਪਸ ਜੀ ਪਿੰਡ ਅਸੀਂ ਆ ਗਏ ਹਾਂਗੇ, ਹੁਣ ਫਿਰ ਚੱਲਣੇ ਆ ਗਏ ਜੀ ਘਰ। ਅਤੇ ਵਾਪਸ ਘਰ ਜੀ ਅਸੀਂ ਆ ਗਏ ਹਾਂਗੇ, ਗਰਮੀ ਬਹੁਤ ਹੀ ਜ਼ਿਆਦਾ ਇੱਥੇ, ਤਾਂ ਠੰਡੀ ਜਿਹੜੀ ਛਾਂ ਹੈ ਨਾ, ਹਾਏ ਹਾਏ ਇਹ ਸਕੂਨ ਹੈਗਾ। ਚਾਹੇ ਇੱਥੇ ਪੱਲੀ ਲਾ ਦਿੱਤੀ ਸੀ ਇਹਨਾਂ ਦੀ, ਹੁਣ ਛਾਂ ਤਾਂ ਇੱਥੇ ਹੈਗੀ ਨਾ। ਹੁਸਨੈਨ ਸਾਹਿਬ ਇੱਥੇ ਬੈਠੇ ਹੋਏ ਸੀ, ਅੱਬੂ ਜਾਨ ਜਿਹੜੇ ਅੰਦਰ ਚਲੇ ਗਏ ਨੇਗੇ, ਅਤੇ ਹੁਣ ਗਰਮੀ ਇਤਨੀ ਜ਼ਿਆਦਾ ਕਿ ਹੁਣ ਮੈਂ ਸ਼ਹਿਰ ਜਾਣਾ ਸੀਗਾ। ਮੈਂ ਸੋਚ ਰਿਹਾ ਹਾਂ ਥੋੜ੍ਹਾ ਜਿਹਾ ਠੰਡਾ ਠੰਡਾ ਮੌਸਮ ਬਣ ਲਵੇ, ਉਸ ਤੋਂ ਬਾਅਦ ਜਾਵਾਂਗੇ, ਠੰਡੇ ਟਾਈਮ ਜਾਵਾਂਗੇ ਨਾ। ਸੈਕਿੰਡ ਟਾਈਮ ਹੀ ਤਲਾਈ ਵਗੈਰਾ ਕਰਨੀ, ਉਸ ਤੋਂ ਪਹਿਲੇ ਸਿਲੰਡਰ ਜਿਹੜਾ ਨਾ ਮੈਂ ਲੈ ਆਵਾਂਗਾ। ਹੁਣ ਜਿਹੜੇ ਨਾ ਉਸ ਟਾਈਮ ਪੱਖੇ 'ਤੇ ਬਹਿ ਕੇ ਰੈਸਟ ਕਰਨਾ, ਉਸ ਤੋਂ ਬਾਅਦ ਬਾਕੀ ਘਰ ਦੇ ਕੰਮ ਨੇ ਇਨਸ਼ਾ ਅੱਲਾਹ ਤਾਲਾ ਦੇਖਣੇ ਆ। ਬਾਕੀ ਦੇ ਕੰਮ ਮੈਂ ਬਾਅਦ ਹੀ ਕਰਾਂਗਾ, ਕਿਉਂਕਿ ਪਹਿਲੇ ਨਾ ਆਪਣਾ ਜਿਹਾ ਖਾਤਾ ਹੈਗਾ ਥੋੜ੍ਹਾ ਜਿਹਾ ਸਿੱਧਾ ਕਰ ਲਈਏ, ਕਿਉਂਕਿ ਸਾਰੀ ਜਿਹੀ ਚੀਜ਼ਾਂ ਲਿਖੀਆਂ ਹੋਈਆਂ ਨੇ ਨਾ, ਜਿਹੜੇ ਬੰਦੇ ਦੇ ਖਾਤੇ ਜਿਹੜੀ ਜਿਹੜੀ ਚੀਜ਼ ਲਿਖੀ ਹੋਈ ਉਹ ਤਰਤੀਬ ਵਾਇਜ਼ ਠੀਕ ਤਰ੍ਹਾਂ ਨਹੀਂ ਲਿਖੀ ਹੋਈ, ਉੱਤੇ ਥੱਲੇ ਹੋ ਜਾਣੀਆਂ ਨੇਗੀਆਂ। ਮੈਂ ਬਿਹਤਰ ਸਮਝ ਰਿਹਾ ਹਾਂ ਕਿ ਅਲੱਗ ਇੱਕ ਵਰਕੇ 'ਤੇ ਇੱਕ ਗਾਹਕ ਦਾ ਖਾਤਾ ਹੋਣਾ ਚਾਹੀਦਾ ਹੈਗਾ। ਇਹ ਇੱਕ ਵਰਕੇ 'ਤੇ ਦੋ ਦੋ ਗਾਹਕਾਂ ਦੇ ਖਾਤੇ ਨੇਗੇ, ਜ਼ਹੂਰ, ਠੱਠਾ ਬੱਖਾ, ਆਸਫ ਤਰਖਾਨ, ਇਸ ਤਰ੍ਹਾਂ ਅਲੱਗ ਅਲੱਗ ਜਿਹੇ ਇਹਨੇ ਲਿਖੇ ਹੋਏ ਨੇਗੇ। ਇਹ ਜੇ ਨਾ ਇਹ ਹੁਣ ਜੇ ਖਾਤਾ ਕਲੀਅਰ ਹੋ ਗਿਆ ਥੱਲੇ ਆ ਦੇਖੋ ਅਲੱਗ ਗਾਹਕ ਦਾ ਹੈਗਾ, ਇਸ ਤਰ੍ਹਾਂ ਨਾ ਠੀਕ ਸਮਝ ਨਹੀਂ ਲੱਗਦੀ ਹੈਗੀ। ਸਾਫ਼ ਸੁਥਰਾ ਜਿਹੜਾ ਨਾ ਖਾਤਾ ਬਣਾਵਾਂਗੇ, 3 ਗਾਹਕਾਂ ਦੇ ਲਿਖੇ ਹੋਣ ਅਲੱਗ ਅਲੱਗ, ਮੁਹੱਬਤ ਵਸਲੀ, ਅਰਸ਼ਾਦ ਵਸਲੀ ਅਤੇ ਫੌਜੀ ਅਸਲਮ, ਇਸ ਤਰ੍ਹਾਂ ਅਲੱਗ ਅਲੱਗ ਇਹਨਾਂ ਨੂੰ ਇੱਕ ਇੱਕ ਵਰਕੇ 'ਤੇ ਇੱਕ ਗਾਹਕ ਦਾ ਖਾਤਾ ਹੋਣਾ ਚਾਹੀਦਾ ਕਿ ਚਲੋ ਕੋਈ 4-5 ਮਹੀਨੇ ਤਾਂ ਚੱਲਦਾ ਰਹੇ ਨਾ, ਇੱਕ ਗਾਹਕ ਦਾ ਖਾਤਾ ਇੱਕ ਹੀ ਰਜਿਸਟਰ 'ਤੇ। ਇਸ ਤਰ੍ਹਾਂ ਹੁਣ ਸਮਝ ਲਓ ਕਿ ਜਿਸ ਤਰ੍ਹਾਂ ਚੱਲ ਰਿਹਾ ਖਾਤਾ, ਇੱਕ ਹਫ਼ਤੇ 'ਚ ਹੀ ਖਤਮ ਹੋ ਜਾਣੀ ਹੈ ਲਿਖਤਾ ਰਜਿਸਟਰ। ਇਸ ਵਜ੍ਹਾ ਤੋਂ ਨਾ ਮੈਂ ਉਸ ਰਜਿਸਟਰ 'ਤੇ ਅਲੱਗ ਅਲੱਗ ਇੱਕ ਵਰਕੇ 'ਤੇ ਇੱਕ ਗਾਹਕ ਦਾ ਖਾਤਾ ਬਣਾਉਣ ਲੱਗਿਆਂਗਾ, ਇਹੀ ਜਿਹੜੇ ਨਾਲ ਲਿਖ ਦੇਵਾਂਗੇ ਉਹਦੇ ਚੀਜ਼ਾਂ ਜਿਹੜੀਆਂ ਨੇ। ਵੈਸੇ ਇਹ ਵੀ ਰੱਖ ਲਵਾਂਗੇ ਰਫ ਵਾਸਤੇ, ਠੀਕ ਹੈਗਾ, ਇਹਦੇ 'ਤੇ ਵੀ ਲਿਖ ਲਿਆ, ਇਹ ਜਿਹੜਾ ਹੈਗਾ ਇਹਦੇ 'ਤੇ ਪੱਕਾ ਪੱਕਾ ਲਿਖਤਾ, ਜਿਹਨੇ ਫਿਰ ਕੋਈ ਚੀਜ਼ ਕਟਵਾਈ ਉੱਧਰੋਂ ਕੱਟਤੀ ਕਰਾਂਗੇ ਇਹਦੇ ਤੋਂ, ਅਤੇ ਇਹ ਜਿਹੜਾ ਹੈਗਾ ਇਹ ਰਫ ਇੱਕ ਖਾਤਾ ਰਹੇਗਾ। ਚਲੋ ਕਾਫੀ ਮੇਰੇ ਬੈਡ ਬਾਈ ਕਹਣਗੇ ਅਸਲ ਤੂੰ ਇਤਨਾ ਉਧਾਰ ਦਿੱਤਾ ਕਿਉਂ ਗਾਹਕਾਂ ਨੂੰ, ਆ ਤਾਂ ਰਜਿਸਟਰ ਹੀ ਭਰਿਆ ਪਿਆ ਹੈਗਾ, ਅੱਗੇ ਤੱਕ ਸਾਰਾ ਖਾਤੇ ਹੀ ਖਾਤੇ ਬਣੇ ਪਏ ਨੇਗੇ। ਦਰਅਸਲ ਨਾ ਅਗਰ ਇਹ ਉਧਾਰ ਨਾ ਦੇਈਏ ਤਾਂ ਆਪਣਾ ਕਾਰੋਬਾਰ ਜਿਹੜਾ ਨਾ ਚੱਲ ਨਹੀਂ ਸਕਦਾ ਹੈਗਾ, ਇਹ ਉਧਾਰ ਨਾਲ ਹੀ ਚੱਲਦੇ ਹੁੰਦੇ ਨੇਗੇ ਕੰਮ ਜਿਹੜਾ ਹੀ ਹੈਗਾ ਕੋਈ, ਅਤੇ ਥੋੜ੍ਹਾ ਬਹੁਤ ਜਿਹਾ ਅਸੀਂ ਉਧਾਰ ਦਿੰਦੇ ਹਾਂ, 2 ਹਫ਼ਤੇ ਦੇ ਅੰਦਰ ਅੰਦਰ ਵਾਪਸ ਜਿਹੜੇ ਨਾ ਉਹ ਸਾਨੂੰ ਦੇ ਜਾਂਦੇ ਹੁੰਦੇ ਨੇ, ਅਤੇ ਫਿਰ ਨਵਾਂ ਜਿਹਾ ਸਮਾਨ ਲੈ ਜਾਂਦੇ, ਕਿਉਂਕਿ ਇੱਥੇ ਉਹ ਨਹੀਂ ਨਿਜ਼ਾਮ ਹੁੰਦਾ ਕਿ ਉਹਨਾਂ ਕੋਲ ਕੋਈ ਵਸਾਇਲ ਨਹੀਂ ਹੈਗਾ। ਉਹਨਾਂ ਕੋਲ ਵਸਾਇਲ ਕੀ ਹੈਗਾ, ਦੁੱਧ ਦੀਜੇ ਨੂੰ ਦੁੱਧ ਦਿੰਦੇ ਹੁੰਦੇ ਨੇ ਆਪਣੀਆਂ ਬੈਂਸਾਂ ਦਾ, ਉਹਨੂੰ ਕਹਿ ਦਿੰਦੇ ਨੇਗੇ ਕਿ ਅਗਲੇ ਹਫ਼ਤੇ ਸਾਨੂੰ ਪੈਸੇ ਚਾਹੀਦੇ ਨੇ, ਤਾਂ ਕਹਿੰਦਾ ਠੀਕ ਹੈ ਜੀ, ਅਗਰ ਨਾ ਪੈਸੇ ਦੁੱਧ ਹੀ ਦੇਵੇ ਤਾਂ ਫਿਰ ਸਮਝ ਲਓ ਕਿ ਦੁੱਧ ਨੂੰ ਉਹਨਾਂ ਨੇ ਦੁੱਧ ਦੇਣਾ ਬੰਦ ਕਰ ਦੇਣਾ ਹੁੰਦਾ ਹੈਗਾ। ਦੁੱਧ ਨੇ ਵੀ ਧਮਕੀ ਬੜੀ ਹੁੰਦੀ, ਉਹ ਫਿਰ ਦੇ ਦਿੰਦੇ ਹੁੰਦੇ ਨੇ ਸਾਨੂੰ, ਫਿਰ ਉਹਨਾਂ ਨੇ ਕਾਰਾ ਕੀਤਾ ਹੁੰਦਾ ਕਿ ਫਲਾਂ ਤਰੀਕ ਨੂੰ ਨਾ ਤੁਹਾਨੂੰ ਦੇ ਦੇਵਾਂਗੇ ਪੈਸੇ। ਸਾਰਾ ਜਿਹਾ ਇੱਦਾਂ ਰਫ ਲਿਖਿਆ ਹੋਇਆ, ਇਹ ਵੀ ਇੱਦਾਂ ਇੱਥੇ ਰੀਡ ਕਰ ਲਏ ਆ। ਅਤੇ ਫਾਈਨਲੀ ਜੀ ਸਾਰੇ ਗਾਹਕਾਂ ਦੇ ਖਾਤੇ ਜਿਹੜੇ ਇਸ ਰਜਿਸਟਰ 'ਤੇ ਛਡਾ ਦਿੱਤੇ ਨੇਗੇ, ਦੇਖੋ ਅਲੱਗ ਅਲੱਗ ਲਿਖਿਆ ਗਿਆ ਨਾ ਸਫਾਈ ਨਾਲ, ਹੁਣ ਪਤਾ ਚੱਲ ਰਿਹਾ ਹੈਗਾ ਕਿ ਕਿਹੜੇ ਗਾਹਕ ਲਈ ਕਿਤਨਾ ਗਿਆ ਨਾ ਸਾਡਾ ਉਧਾਰ ਹੈਗਾ। ਬਸ ਓਕੇ ਹੋ ਗਿਆ, ਇਤਨੇ ਘਰਾਂ ਲਿਆ ਗਾ ਉਧਾਰ ਅਲੱਗ ਅਲੱਗ, ਰੱਖ ਦਿੰਦੇ ਹੁਣ ਫਿਰ।
ਬਾਕੀ ਖਾਤੇ ਰਜਿਸਟਰ ਹੀ ਬਣਾ ਲਿਆ ਸੀ ਉਸ ਤੋਂ ਬਾਅਦ ਕੁਛ ਟਾਈਮ ਜਿਹੜਾ ਨਾ ਰੈਸਟ ਕੀਤੀ ਹੈਗੀ ਤੇ ਜਿਵੇਂ ਕਿ ਤੁਹਾਨੂੰ ਦੱਸਿਆ ਥੋੜਾ ਠੰਡਾ ਟਾਈਮ ਹੁੰਦਾ ਇਹਨਾਂ ਤੇ ਫਿਰ ਚੱਲਨੇ ਆ ਗਏ ਸ਼ਹਿਰ ਤੇ ਹੁਣ ਅਸੀਂ ਜਾਵਣ ਲੱਗੇ ਸ਼ਹਿਰੋਂ ਸਿਲੰਡਰ ਵੀ ਚੱਕ ਲੈਣੇ ਆ ਬਲਕਿ ਅਮਨ ਜਾਨ ਕਾਫੀ ਜਿਹੜੀ ਨੇ ਚੀਜ਼ਾਂ ਕਹਿ ਰਹੀਆਂ ਨੇ ਕਿ ਸ਼ਹਿਰ ਜਿਵੇਂ ਖਰੀਦਣੀਆਂ ਨਾਲ ਨਾਲ ਇਨਸ਼ਾਅੱਲਾ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ ਤੇ ਅੱਬੂ ਜਾਨ ਜੀ ਉਹਨਾਂ ਨੂੰ ਬੁਲਾ ਲੈਣਾ ਆ ਗਿਆ ਕਹਿੰਦਾ ਦੁਕਾਨ ਤੇ ਬੈਠਦੇ ਨੇ ਚਲੋ ਜੀ ਹੁਣ ਫਿਰ ਲੈਣ ਯਾਦ ਕਰਕੇ ਚਲੀਏ ਤੇ ਬਸ ਜੀ ਅਸੀਂ ਸ਼ਹਿਰ ਜਿਹੜਾ ਪਹੁੰਚ ਆਇਆ ਹਾਂਗੇ ਲੇਕਿਨ ਸ਼ਹਿਰ ਕੰਮ ਬਹੁਤ ਜ਼ਿਆਦਾ ਨੇਗੇ ਕਿਤਾਬਾਂ ਲੈ ਜਾਣੀਆਂ ਨੇਗੀਆਂ ਦੁਪੱਟਾ ਪੀਕੋ ਕਰਾਉਣਾ ਹੈ ਇਮਾਨ ਫਾਤਮਾ ਵਾਸਤੇ ਇੱਥੋਂ ਜੁੱਤੀ ਇੱਕ ਲੈ ਜਾਣੀ ਕਿਉਂਕਿ ਕਹਿ ਰਹੇ ਸੀ ਬਾਜ਼ਾਰ ਵਿੱਚ ਨਾ ਸੇਲ ਲੱਗੀ ਹੋਈ ਕਾਫੀ ਸਸਤੀਆਂ ਜੁੱਤੀਆਂ ਖਾਲਾਂ ਜਾਣ ਦੇ ਅਸੀਂ ਗਏ ਸੀ ਨਾ ਤੋ ਦਿਖਾ ਰਹੇ ਸੀ ਬੱਚਿਆਂ ਨੂੰ ਛੋਟੀ ਖੇੜੀ ਜੁੱਤੀ ਜਿਹੜੀ ਨੇ ਤੂੰ 100 ਰੁਪਏ ਦੀ ਲੈ ਗਏ ਨੇ ਮੈਂ ਹੈਰਾਨ ਹੋ ਗਿਆ ਮੈਂ ਕਿ ਜਿੱਥੋਂ ਅਸੀਂ ਲੈਣੇ ਉੱਥੋਂ ਹੀ 250 ਰੁਪਏ ਦੀ ਮਿਲਦੀ ਹੈਗੀ ਤੇ ਅਗਰ ਇਹ ਤੂੰ ਸਸਤੀਆਂ ਜੁੱਤੀਆਂ ਮਿਲ ਗਈਆਂ ਘਰ ਲੈ ਜਾਵਾਂਗੇ ਹੋਰ ਵੀ ਜਿਹੜੇ ਨਾ ਸੇਲ ਕਰਨ ਲਈ ਸੇਲ ਵਾਲੀਆਂ ਜੁੱਤੀਆਂ ਚੱਲਣੇ ਆਣਾ ਚੱਲ ਕੇ ਦੇਖਣੇ ਆ ਵਾਪਸੀ ਤੇ ਸਿਲੰਡਰ ਵੀ ਫਿਰ ਲੈ ਜਾਣਾ 4-5 ਕੰਮ ਨੇਗੇ ਤੇ ਇੱਥੇ ਬਾਜ਼ਾਰ ਆ ਗਿਆ ਪਹਿਲੇ ਦੁਪੱਟਾ ਜਿਹੜਾ ਪੀਕੋ ਲਈ ਦੇ ਦਿੰਦੇ ਆ ਤੇ ਸੈਕਿੰਡ ਕੰਮ ਦੀ ਇੱਥੇ ਆ ਗਿਆ ਗੇ ਇੱਥੋਂ ਕਿਤਾਬਾਂ ਦੇ ਨਾਲ 2 ਸੈੱਟ ਲੈ ਨੇਗੇ ਚੌਥੀ ਦਾ ਤੇ ਪੰਜਵੀਂ ਦਾ ਮੁਕੰਮਲ ਜਿਹਾ ਗਾਈਡਸ ਮੈਂ ਤੇ ਕਲੋਰੀ ਬਿੱਲ ਬਣਾ ਰਹੇ ਨੇ ਦੇਖਣੇ ਕਿੱਥੇ ਮਿਲਦੇ ਨੇ ਬਾਕੀ ਇੱਥੋਂ ਸਮਾਨ ਖਰੀਦ ਲਿਆ 3760 ਰੁਪਏ ਦੀ 2 ਕਲਾਸਾਂ ਦੀ ਕਿਤਾਬਾਂ ਮਿਲੀਆਂ ਨੇ ਚੱਲਨੇ ਹੁਣ ਅੱਗੇ ਸ਼ਹਿਰ ਬਾਕੀ ਇੱਥੋਂ ਸ਼ਹਿਰੋਂ ਤੋਂ ਸ਼ੋਪਿੰਗ ਕਰ ਲਈ ਹੈਗੀ ਵਾਪਸੀ ਤੋਂ ਜਾਂਦੇ ਹੋ ਉੱਥੇ ਚੌਂਕ ਤੋਂ ਨਾ ਕੱਲ੍ਹ ਦੋਬੀ ਨੂੰ ਕੱਪੜੇ ਦਿੱਤੇ ਸੀ ਕੱਪੜੇ ਤਾਂ ਮੈਂ ਜਾਣ ਸੁਬਾ ਨਹੀਂ ਮਿਲਣਗੇ ਦੋਬੀ ਨੂੰ ਉਹ ਉਹਨਾਂ ਨੇ ਕਿਹਾ ਸੀ ਧੁਲਾਈ ਕਰਕੇ ਤੇ ਫਿਰ ਦੇਵਾਂਗੇ ਨਾ ਅੱਬੂ ਜਾਨ ਦਾ ਸੂਟ ਜਿਹਾ ਗੰਦਾ ਹੋਇਆ ਥੋੜ੍ਹਾ ਜਿਹਾ ਤਾਂ ਉਹਨਾਂ ਨੇ ਕਿਹਾ ਸੀਗਾ ਨਹੀਂ ਧੁਲਾਈ ਕਰਾ ਲਓ ਹੁਣ ਵੇਖਾਂਗੇ ਅਗਰ ਹੁਣ ਮਿਲ ਗਏ ਤਾਂ ਹੀ ਲਈ ਜਾਵਾਂਗੇ ਤੇ ਬਾਕੀ ਉੱਥੋਂ ਸਿਲੰਡਰ ਵੀ ਚੱਕ ਕੇ ਲੈ ਜਾਣਾ ਕਿਤਾਬਾਂ ਹੀ ਲੈ ਲਈਆਂ ਨੇ ਤੇ ਬਾਕੀ ਜਿਹੜਾ ਹੈਗਾ ਦੁਪੱਟਾ ਇਹ ਵੀ ਪੀਕੋ ਕਰਾ ਲਿਆ ਤੇ ਜਿਵੇਂ ਕਿ ਤੁਹਾਨੂੰ ਦੱਸ ਰਿਹਾ ਸੀ ਇੱਥੇ ਸੇਲ ਲੱਗੀ ਹੋਈ ਹੈਗੀ ਜੁੱਤੀਆਂ ਵਗੈਰਾ ਉਹ ਤਾਂ ਖਰੀਦਣੀਆਂ ਲੇਕਿਨ ਉਹ ਨਹੀਂ ਖਰੀਦੀਆਂ ਨੇਗੀਆਂ ਕਿਉਂਕਿ ਸਾਨੂੰ ਮਿਲੀਆਂ ਹੀ ਨਹੀਂ ਕਿੱਥੇ ਸੇਲ ਲੱਗੀ ਹੋਈ ਆ ਸਾਲਾਂ ਜਾਣ ਆਈਆਂ ਸੀ ਹਫ਼ਤੇ ਵਾਲੇ ਦਿਨ ਫਿਰ ਅੰਮੀ ਜਾਣ ਉਹਨੇ ਲਾਈ ਹੋਣੀ ਸੀ ਹਫ਼ਤੇ ਵਾਲੇ ਦਿਨ ਲੱਗੀ ਹੁੰਦੀ ਕਿਉਂਕਿ ਹਫ਼ਤੇ ਵਾਲੇ ਦਿਨ ਕਾਫੀ ਸਸਤੀਆਂ ਚੀਜ਼ਾਂ ਵੇਚਦੇ ਨੇਗੇ ਲੇਕਿਨ ਹੁਣ ਅਗਲੇ ਹਫ਼ਤੇ ਹੀ ਆਉਣਾ ਪਵੇਗਾ ਉੱਤਾਂ ਤਾਂ ਈਦ ਤਾਂ ਰਹਿਣੀ ਨਹੀਂ ਹੈਗੀ ਚਲੋ ਛੱਡੋ ਇੱਥੋਂ ਫਿਰ ਨਾ ਘਰ ਪਾਏ ਉਹਨੇ ਸਾਦੇ ਡਿਜ਼ਾਇਨ ਨੇਗੇ ਉੱਥੋਂ ਇਮਾਨ ਫਾਤਮਾ ਜੁੱਤੀ ਦੇ ਦੇਵਾਂਗੇ ਅਸਲੈਨ ਨੂੰ ਹੀ ਉੱਥੋਂ ਜੈਨ ਨਾਲ ਦੇ ਦੇਵਾਂਗੇ ਅਗਰ ਉਹਨੂੰ ਕੋਈ ਮੇਚੇ ਦੀ ਉੱਥੇ ਪਈ ਹੈ ਕਿ ਘਰ ਵਾਲੀ ਜੁੱਤੀ ਹੈ ਤੇ ਚੱਲਨੇ ਆ ਤੇ ਇੱਥੇ ਚੌਂਕ 'ਤੇ ਆ ਗਿਆ ਇੱਥੋਂ ਆਪਣਾ ਸਿਲੰਡਰ ਵੀ ਲੈ ਲੈਣੇ ਆ ਗਏ ਜੇ ਕੱਪੜੇ ਦਿੱਤੇ ਸੀਗੇ ਦੋਬੀ ਨੂੰ ਉਹ ਵੀ ਲੈ ਲੈਣੇ ਆ ਤੇ ਬਾਈ ਹੋਰ ਕੋਲ ਸਿਲੰਡਰ ਲੈ ਲਿਆ ਹੈਗਾ ਦੋਬੀ ਕੋਲੋਂ ਪੁੱਛੇ ਨੇਗੇ ਕੱਪੜੇ ਲੇਕਿਨ ਅੱਬੂ ਜਾਨ ਦਾ ਸੂਟ ਹਾਲੇ ਤੱਕ ਨਾ ਵਾਸ਼ ਨਹੀਂ ਹੋਇਆ ਹੈਗਾ ਸੁਬਾ ਲੈ ਜਾਵਾਂਗੇ ਚਲੋ ਠੀਕ ਹੈ ਇਹ ਲੈ ਚੱਲਨੇ ਆ ਫੁੱਲ ਹੋ ਗਿਆ ਮਾਸ਼ਾਅੱਲਾ ਤਾਂ ਹੁਣ ਗੈਸ ਜ਼ਿਆਦਾ ਫਿਰ ਓਵਰ ਹੀ ਨਹੀਂ ਮੈਂ ਬਰਾਂਦਾ ਉਹਨਾਂ ਆ ਗਿਆ ਤਕਰੀਬਨ 8 ਕਿਲੋ ਆਉਂਦੇ ਗੈਸ ਭਰਾਇਆ ਵਾਪਸ ਘਰ ਜੀ ਅਸੀਂ ਆ ਗਏ ਆਗੇ ਤੇ ਉਧਰੋਂ ਚੱਲ ਕੇ ਤੁਹਾਨੂੰ ਦੂਸਰਾ ਜਿਹਾ ਸਮਾਨ ਖਰੀਦ ਕੇ ਲਿਆ ਹੋਇਆ ਦਿਖਾਉਣਾ ਆ ਗਿਆ ਪਹਿਲੇ ਤਾਂ ਅਸੀਂ ਲੈ ਆ ਗਏ ਪਰਿਸ਼ਾ ਤੇਰੀਆਂ ਕਿਤਾਬਾਂ ਤੇ ਨਾਲ ਗਾਈਡ ਵੀ ਹੈਗੀ ਉਸਤਾਦਾਂ ਨੂੰ ਸੁਬਾ ਚੈੱਕ ਕਰਾ ਲਵੀਂ ਚੈੱਕ ਕਰਾ ਕੇ ਨਾ ਤੇ ਫਿਰ ਚੇਂਜ ਵੀ ਹੋ ਜਾਣਗੇ ਕਹਿ ਰਹੇ ਸੀਗੇ ਗਾਈਡ ਅਗਰ ਚੇਂਜ ਕਰਨੀ ਹੋਈ ਹੋਰ ਕਿਸੇ ਕੰਪਨੀ ਦੀ ਲੈਣੀ ਹੋਵੇ ਬਾਕੀ ਕਿਤਾਬਾਂ ਵੀ ਸਾਰੀ ਜੇ ਇਹਨਾਂ ਦੇਖ ਲਾ ਇਮਾਨ ਫਾਤਮਾ ਤੇਰੀਆਂ ਨੇ ਚੁੱਕੀ ਇਹ ਤੇਰੀਆਂ ਨੇ ਇਮਾਨ ਫਾਤਮਾ 4 ਕਲਾਸ ਵਿੱਚ ਹੋ ਗਈ ਤੇ ਪ੍ਰੀਸ਼ਾ ਜਿਹੜੀ 5 ਕਲਾਸ ਵਿੱਚ ਹੋ ਗਈ ਆ ਸਾਰੀਆਂ ਚੈੱਕ ਕਰ ਲਓ ਅਲੱਗ ਅਲੱਗ ਨੇਗੀਆਂ ਅਗਲੇ ਦਿਨ ਇਮਾਨ ਫਾਤਮਾ ਮੈਨੂੰ ਪਤਾ ਕੀ ਕਹਿ ਰਹੀ ਸੀਗੀ ਮੈਂ ਵਲਾਗ ਹੀ ਬਣਾ ਰਿਹਾ ਸੀ ਮੈਂ ਪੁੱਛਿਆ ਇਮਾਨ ਫਾਤਮਾ ਕਿਤਾਬਾਂ ਮਿਲ ਗਈਆਂ ਕਹਿੰਦੀ ਹਾਂ ਮਿਲ ਗਈਆਂ ਨਹੀਂ ਖੇਲਣ ਬੈਠੀ ਹੋਈ ਕਹਿੰਦੀ ਹਾਂ ਮਿਲ ਗਈਆਂ ਨਹੀਂ ਆ ਮੈਨੂੰ ਤਾਂ ਉਹਦਾ ਲੱਗਿਆ ਮਿਲੀਆਂ ਨੂੰ ਬੋਲੀ ਸੀਗੀਆਂ ਚਲੋ ਕੋਈ ਨਾ ਅੱਜ ਤਾਂ ਮਿਲ ਗਈਆਂ ਨਾ ਠੀਕ ਹੈ ਨਾ ਉਸਤਾਦਾਂ ਨੇ ਇਹਨਾਂ ਨੂੰ ਕਿਹਾ ਸੀ ਦੇਵਾਂਗੇ ਕਿਤਾਬਾਂ ਫਿਰ ਵੀ ਉਹਨਾਂ ਨੇ ਨਹੀਂ ਦਿੱਤੀਆਂ ਨੇਗੀਆਂ ਹੋਰ ਇਹਨਾਂ ਦੀ ਕਲਾਸ ਦੇ ਜੇ ਅਸੀਂ ਬੱਚੇ ਉਹਨਾਂ ਦੇ ਤੇ ਹੁਣ ਕਹਿੰਦੇ ਤੁਸੀਂ ਇਹਨਾਂ ਮੁੱਲ ਹੀ ਲੈ ਲਓ ਹੋਰ ਕਿਤਾਬਾਂ ਨਹੀਂ ਬਚੀਆਂ ਨੇਗੀਆਂ ਚਲੋ ਕੋਈ ਨਾ ਜੋ ਮਿਲਣ ਕਿਸਮਤ ਅਸੀਂ ਵੇਖ ਲਓ ਅਸਾਂ ਜਿਹੜੀ ਪਿਛਲੇ ਸਾਲ ਦੀ ਪਈਆਂ ਨੇ ਉਹ ਦਿੱਤੀਆਂ ਜਿਹੜੇ ਬੱਚਿਆਂ ਨੂੰ ਪੂਰੀ ਆ ਗਿਆ ਕਿ ਨਹੀਂ ਤੇ ਬਾਕੀ ਸਾਰੇ ਬੱਚੇ ਮੁੱਲ ਲੈ ਨਹੀਂ ਅੰਮੀ ਜਾਨ ਜਿਹੜੇ ਅੰਕਲ ਸੀਗੇ ਉਸ ਦੇ ਨਹੀਂ ਕਹਿ ਰਹੇ ਹਨ ਕਿ ਕਿਤਾਬਾਂ ਇਸ ਸਾਲ ਨਵੀਆਂ ਵੀ ਮਿਲੀਆਂ ਨੇਗੀਆਂ ਨਵੀਆਂ ਮਿਲੀਆਂ ਇਹਨਾਂ ਉਸਤਾਦਾਂ ਵੇਚੀਆਂ ਤੇ ਮੇਰਾ ਪੁੱਤਰ ਸ਼ਹਿਰ 'ਚ ਮਿਲਦੀਆਂ ਵੀ ਉਹਨੇ ਨਹੀਂ ਮਿਲਦੀਆਂ ਨਹੀਂ ਇਹ ਉਹ ਨਹੀਂ ਹੁੰਦੀਆਂ ਪ੍ਰਾਈਵੇਟ ਹੁੰਦੀਆਂ ਨੇਗੀਆਂ ਤੇ ਉਹ ਸਰਕਾਰੀ ਕਿਤਾਬ ਵੇਚ ਨਹੀਂ ਸਕਦੀ ਉਹਦੇ ਤੇ ਲਿਖਿਆ ਹੁੰਦਾ ਕਿ ਅਗਰ ਵੇਚੇਗਾ ਕੋਈ ਤੇ ਜੁਰਮ ਹੁੰਦਾ ਸਰਕਾਰੀ ਕਿਤਾਬ ਵੇਚਣਾ ਪਤਾ ਨਹੀਂ ਕੀ ਇਸ਼ੂ ਹੈ ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਲੇਕਿਨ ਇਸ ਸਾਲ ਜੀ ਕਿਤਾਬਾਂ ਮਿਲੀਆਂ ਨੇ ਬੱਚਿਆਂ ਨੇ ਅੱਗੇ ਇਹਨਾਂ ਨੇ ਦਿੱਤੀਆਂ ਨਹੀਂਆਂ ਫਿਰ ਜੇ ਅਗਰ ਪਿਛਲੇ ਸਾਲ ਦੀਆਂ ਪਈਆਂ ਸੀਗੀਆਂ ਤਾਂ ਕੋਈ ਦਿੱਤੀਆਂ ਨੇ ਹਾਂ ਸਾਈਕਲੀ ਵਾਲਿਆ ਕੀ ਲੈਣਾ ਯਾਰ ਇਹਨੂੰ ਬਾਹਰ ਲਾ ਕਰ ਇੰਨੀ ਜਗ੍ਹਾ ਅਸੀਂ ਛੱਡੀ ਹੋਈ ਹੈ ਤੇ ਉਧਰੋਂ ਸਿਲੰਡਰ ਜਿਹਾ ਲੈ ਆਂਗੇ ਤੇ ਹੁਣ ਫਿਰ ਨਾਲ ਆਲੂ ਵਗੈਰਾ ਜੇ ਉਹ ਤਾਇਸ਼ਨ ਮੈਂ ਕਹਿ ਗਿਆ ਸੀ ਆਲੂ ਬੋਇਲ ਵੀ ਹੋਏ ਪਏ ਹੋਣੇ ਨੇਗੇ ਤੇ ਸਮੋਸਿਆਂ ਲਈ ਤੇ ਬਾਕੀ ਪਕੌੜਾ ਮਸਾਲਾ ਵਗੈਰਾ ਚਿਸ ਜਿਹੜੀ ਹੁੰਦੀ ਕਟਾਈ ਸ਼ੁਰੂ ਕਰਨੇ ਆਗੇ ਟੈਮੋ ਟਾਈਮ ਜੇ ਇਹਨਾਂ ਬਣਾ ਕੇ ਰੱਖਣੇ ਆਗੇ ਪਰਲੀ ਸਾਈਡ ਜੇ ਫੱਟਾ ਲੱਗਿਆ ਹੋਇਆ ਇੱਥੇ ਹੀ ਇਹਨਾਂ ਤਲਾਈ ਕਰਾਂਗੇ ਸਬਜ਼ੀ ਵਾਲਾ ਫੱਟਾ ਸੀਗਾ ਲੇਕਿਨ ਅੱਜ ਵੀ ਇਸ ਨਾਲ ਇਹਨਾਂ ਤਲਾਈ ਕਰਾਂਗੇ ਉੱਤੋਂ ਨਿਵਾਸ਼ ਵੀ ਕੁਛ ਟਾਈਮ ਤੱਕ ਕਰਨਾ ਆਗੇ ਪਹਿਲੇ ਨਾ ਆਲੂ ਵਗੈਰਾ ਇਸ ਨੂੰ ਕਹਿੰਦਾ ਵਾਸ਼ ਕਰ ਦਿੰਦੀਆਂ ਨਹੀਂ ਆ
ਤੇ ਉਹਨੇ ਕਟਾਈ ਵਗੈਰਾ ਕਰਕੇ ਪਕੌੜਿਆਂ ਦੇ ਮਸਾਲਾ ਕੱਢ ਲੈਣੇ ਆ ਤੇ ਚਿਪਸ ਵਗੈਰਾ ਦੇ ਜਿਹੜਾ ਬਣਾ ਲੈਣੇ ਆ ਤੇ ਅੱਧੇ ਘਰ ਜੀ ਆਲੂ ਬੋਇਲ ਹੋਏ ਤਾਂ ਨਹੀਂਗੇ ਪ੍ਰੀਸ਼ਾ ਰਹੀ ਇੱਥੇ ਬੈਠ ਕੇ ਆਪਣੀ ਕਿਤਾਬਾਂ ਜਿਹੜੀਆਂ ਚੈੱਕ ਕਰ ਰਹੀਆਂ ਨੇਗੀਆਂ ਸਾਰੀਆਂ ਜਿਹੜੀਆਂ ਇਸ ਤਰ੍ਹਾਂ ਦਾ ਜਿਹੜੀਆਂ ਮਿਲਦੀਆਂ ਨਾ ਸਕੂਲੋਂ ਉਹ ਵੀ ਇੰਜ ਨਹੀਂ ਆਉਂਦੀਆਂ ਨੇ ਆਹ ਦੇਖੋ ਵਿੱਚੋਂ ਰੰਗੀਨ ਨੇਗੀਆਂ ਸਾਰੀਆਂ ਉਹ ਜੇ ਸਕੂਲੋਂ ਮਿਲਦੀਆਂ ਨੇ ਉਹ ਤਾਂ ਬਿਲਕੁਲ ਨਾ ਫਿੱਕੀਆਂ ਫਿੱਕੀਆਂ ਜਾਂਦੀਆਂ ਦੇਖੋ ਸਾਰੀਆਂ ਰੰਗੀਨ ਨੇਗੀਆਂ ਸਕੂਲ ਵਾਲੇ ਜੇ ਬੱਚਿਆਂ ਨੂੰ ਮਿਲੀਆਂ ਕਿਤਾਬਾਂ ਉਹਨਾਂ ਨੇ ਦੇਖ ਲਏ ਤੇ ਆਪ ਵਾਲੀ ਦੇਖ ਲਈ ਇਹ ਨਾ ਜ਼ਿਆਦਾ ਪਿਆਰੀਆਂ ਨਹੀਂ ਉਹਨਾਂ ਨਾਲ ਵਿੱਚੋਂ ਕਿ ਇਹਦੇ ਤੇ ਨਾ ਰੰਗੀਨ ਸਮਝ ਲਓ ਕਲਰ ਵਗੈਰਾ ਵੀ ਭਰੇ ਹੁੰਦੇ ਨੇ ਕਿ ਜਿਹੜੀ ਕੋਈ ਚੀਜ਼ ਆਉਂਦੀ ਹੈ ਤੇ ਉਹਦੇ ਵਿੱਚ ਬਿਲਕੁਲ ਫਿੱਕੀਆਂ ਫਿੱਕੀਆਂ ਉਰਦੂ ਦੀ ਕਿਤਾਬ ਤਾਂ ਬਿਲਕੁਲ ਫਿੱਕੀ ਆਉਂਦੀ ਇਤਨਾ ਟਾਈਮ ਮੈਂ ਗਵਰਨਮੈਂਟ ਸਕੂਲ ਪੜ੍ਹਿਆ ਨਾ ਮੈਂ ਦੇਖਦਾ ਸ਼ੁਰੂ ਤੋਂ ਹੁਣ ਤੱਕ ਕਿ ਫਿੱਕੀਆਂ ਕਿਤਾਬਾਂ ਆਉਂਦੀਆਂ ਸੀ ਬਿਲਕੁਲ ਜੇ ਫ੍ਰੀ ਵਾਲੀ ਮਿਲਦੀਆਂ ਨਹੀਂ ਆ ਅਗਰ ਖਰੀਦੋ ਕਿਤਾਬਾਂ ਤਾਂ ਇਹ ਜਿਹੀਆਂ ਰੰਗੀਨ ਹੁੰਦੀਆਂ ਨੇ ਅਲੱਗ ਅਲੱਗ ਕਲਰ ਦੇ ਜਿਹੜੀ ਨਾ ਲਿਖਾਈ ਹੋਈ ਹੁੰਦੀ ਤੇ ਅੱਜ ਹੀ ਆਇਸ਼ਾ ਦੇ ਪ੍ਰੀਸ਼ਾ ਸਾਰਿਆਂ ਨੇ ਰਲ ਕੇ ਨਾ ਕਲੀਨ ਵੀ ਆਇਆ ਦੋਤਾ ਸੀ ਗੱਟਾ ਮਿੱਟੀ ਦੇ ਬਹੁਤ ਜ਼ਿਆਦਾ ਜਮ੍ਹਾਂ ਹੋ ਗਿਆ ਕਲੀਨ ਜਿਹੜਾ ਨਾ ਉੱਥੇ ਅੰਦਰ ਵਿਛਾਰਾਂਗੇ ਤੇ ਜਿਹੜੀ ਚਟਾਈ ਹੈਗੀ ਉਹ ਅਸੀਂ ਸੋਚਿਆ ਉੱਥੇ ਦੁਕਾਨ ਵਿੱਚ ਵਿਛਾਰਨੇ ਆਂਗੇ ਕਿ ਜੇ ਕੋਈ ਗਾਹਕ ਵਗੈਰਾ ਆਂਦਾ ਹੈ ਨਾ ਉਹਨਾਂ ਨੂੰ ਇੱਥੇ ਜਦੋਂ ਚਟਾਈ ਵਿਛਰੀ ਹੋਏਗੀ ਇੱਥੇ ਸੂਟ ਵਗੈਰਾ ਦਿਖਾ ਤੇ ਕਰਾਂਗੇ ਜਿਹੜਾ ਚਟਾਈ ਅੰਦਰ ਵਿਛਾਰ ਕੇ ਉੱਥੇ ਦਿਖਾਉਂਦੇ ਆ ਐਂਦਰੋਂ ਮੰਜਾ ਨਿਕਲ ਜਾਵੇਗਾ ਸਾਰੀ ਜਗ੍ਹਾ ਚਟਾਈ ਹੋਵੇਗੀ ਮੰਜਾ ਇੱਥੇ ਜੁੱਤੀ ਲਾਤੀ ਕਰਾਂਗੇ ਜਾਂ ਫਿਰ ਉਧਰੋਂ ਅੰਦਰ ਆਣਾ ਹੈਗਾ ਤਾਂ ਉੱਥੇ ਜੁੱਤੀ ਲਾਤੀ ਜਗ੍ਹਾ ਇਤਨੀ ਕੋ ਲਾਲ ਰੰਗ ਵਾਲੀ ਛੋਟੀ ਹੈ ਨਾ ਮੈਂ ਕਹਿੰਦਾ ਵੱਡੀ ਇੱਥੇ ਪਾ ਲਈਏ ਲਾਲ ਕਲਰ ਵਾਲੀ ਉਹਦੇ ਅੰਦਰ ਪਾ ਲੈ ਸੇਨ ਦੇ ਬਿਲਕੁਲ ਦਰਮਿਆਨ ਸੇਨ ਕਹਿ ਰਿਹਾ ਹੈਗਾ ਕਮਰਿਆਂ ਦੇ ਬਿਲਕੁਲ ਦਰਮਿਆਨ ਵਿੱਚ ਜਾਂ ਲਾਉਣ ਹੈ ਨਾ ਉਹਦੇ ਬਿਲਕੁਲ ਦਰਮਿਆਨ ਵਿੱਚ ਪਾ ਲੈਂਦੇ ਹੋ ਤਾਂ ਖੂਬਸੂਰਤ ਲੱਗੇਗੀ ਉਹ ਵਾਲੀ ਲਾਲ ਵਾਲੀ ਕਿਉਂਕਿ ਮਿਜਾਣ ਗੱਟਾ ਮਿੱਟੀ ਹੁੰਦੇ ਬਹੁਤ ਜ਼ਿਆਦਾ ਪੈ ਜਾਂਦਾ ਅਤੇ ਇਹ ਦੂਸਰੀ ਜਿਹੜੀ ਇਹਦੇ ਇਸ ਤਰ੍ਹਾਂ ਗੱਟਾ ਮਿੱਟੀ ਨਹੀਂ ਪੈਂਦਾ ਇਹ ਤਾਂ ਹੈ ਨਾ ਪਲਾਸਟਿਕ ਜਿਹੇ ਦੀ ਠੀਕ ਹੈ ਬਾਕੀ ਇਹ ਵੀ ਜੇ ਨਾ ਸੈਟਿੰਗ ਵਗੈਰਾ ਬਾਅਦ ਦੇ ਕਰਾਂਗੇ ਰਾਤ ਨੂੰ ਹੀ ਕਰਾਂਗੇ ਜਾਂ ਫਿਰ ਸੁਬਹਾ ਇਨਸ਼ਾਅੱਲਾ ਤਾਲਾ ਕਰਾਂਗੇ ਹੁਣ ਤੋਂ ਬਾਅਦ ਪਕੌੜਿਆਂ ਜਿਹੜੇ ਨਾਲ ਤਿਆਰੀਆਂ ਲੱਗਣ ਲੱਗੀਆਂ ਅਤੇ ਉੱਧਰੋਂ ਇੱਕ ਜਿਹੀ ਸ਼ੋਪਿੰਗ ਕਰਕੇ ਲਿਆ ਤੁਹਾਨੂੰ ਦਿਖਾਉਣਾ ਹੀ ਮੈਂ ਭੁੱਲ ਗਿਆ ਆ ਗਿਆ ਇਹ ਉੱਥੋਂ ਲਈਆਂ ਸੀਗੀਆਂ ਮੈਂ ਸ਼ੀਟਾਂ 40 ਰੁਪਏ ਦੀ ਇੱਕ ਮਿਲੀ ਹੈਗੀ ਦੇਖੋ ਬਿਲਕੁਲ ਜੀ ਇੰਨਾ ਮੁਲਾਇਮ ਮੁਲਾਇਮ ਦੀ ਹੈਗੀ ਸਟਾਰ ਬਣੇ ਹੋਏ ਸੀਗੇ ਗੋਲਡਨ ਕਲਰ ਵਿੱਚ ਮੈਂ ਕਿਹਾ ਇਹ ਨਾ ਕਿਧਰੇ ਦੀਵਾਰ ਵਗੈਰਾ 'ਤੇ ਲਾ ਕੇ ਨਾ ਜਿਵੇਂ ਕਿ ਸਾਡੀ ਦੀਵਾਰ ਇਹਦੇ ਉੱਤੇ ਆਸਾਨੀ ਨਾਲ ਫਿਕਸ ਹੋ ਸਕਦੀ ਕਿਸੇ ਚੀਜ਼ ਨਾਲ ਨਾ ਚਿਪਕਾ ਤਾ ਜਾਵੇ ਅਤੇ ਬਹੁਤ ਪਿਆਰੀ ਲੱਗੇਗੀ ਇੱਕ ਮਿੰਟ ਤੁਹਾਨੂੰ ਦਿਖਾਉਣਾ ਆਹ ਦੇਖੋ ਜਿਸ ਤਰ੍ਹਾਂ ਇਹ ਚੌਰਸ ਲੱਗੇ ਹੋਏ ਨੇ ਇੱਕ ਜਗ੍ਹਾ 'ਤੇ ਐਵੇਂ ਨਾਲ ਨਾਲ ਜੋੜ ਕੇ 6 ਨੇ ਤਕਰੀਬਨ ਅਲੱਗ ਅਲੱਗ ਲੱਗ ਜਾਣ ਅਤੇ ਦੀਵਾਰ ਅੱਛੀ ਖਾਸੀ ਕਵਰ ਹੋ ਜਾਵੇਗੀ ਇੱਥੇ ਫਰੀਜ਼ਰ 'ਤੇ ਰੱਖ ਕੇ ਚੈੱਕ ਕਰ ਰਿਹਾ ਸੀ ਫਰੀਜ਼ਰ 'ਤੇ ਬੜਾ ਪਿਆਰਾ ਲੱਗੇਗਾ ਅਗਰ ਇਹਦੇ ਉੱਤੇ ਚਿਪਕਾ ਤਾ ਜਾਵੇ ਨਾ ਅੱਛੀ ਤਰ੍ਹਾਂ ਇਹਦੇ ਵਿੱਚ ਕਵਰ ਕਰਕੇ ਇਸ ਸਾਈਡ ਤੋਂ ਚਿਪਕਾ ਤਾ ਜਾਵੇ ਇੱਕ ਤਾਂ ਇਹਦੇ 'ਤੇ ਗੱਟਾ ਮਿੱਟੀ ਡਸਟ ਨਹੀਂ ਲੱਗੇਗਾ ਅਤੇ ਮੁਕੰਮਲ ਇਸ ਸਾਈਡ ਤੋਂ ਕਵਰ ਕਰ ਲਵੀਵੇ ਨਾਲ ਛੋਟੇ ਛੋਟੇ ਪੀਸਿਸ ਲਾ ਕੇ ਨਾ ਇਹਦੇ ਲੇਕਿਨ ਦੇਖਣੇ ਆ ਬਾਅਦ 'ਚ ਇਹਦੇ ਬਾਰੇ ਬਾਅਦ ਸੋਚਣਾ ਥੱਲੇ ਦੇਖੋ ਨਾ ਸ਼ਾਈਨ ਵਾਲਾ ਬੜਾ ਨਾ ਕਾਗਜ਼ ਜਿਹਾ ਲੱਗਿਆ ਹੋਇਆ ਦੇਖਣੇ ਆ ਬਾਅਦ 'ਚ ਪਹਿਲੇ ਆਪਣੇ ਕੰਮ ਕਰੀ ਦੂਸਰੇ ਗੱਲਾਂ ਨੂੰ ਯਾਦ ਕਰਕੇ ਲੱਗ ਜਾਂਦੇ ਹਾਂ ਗਾ ਬੜਿਆ ਜਿੰਨਾ ਬਾਅਦ ਜਿਹੜਾ ਆਲੂਆਂ ਦੀ ਕਟਾਈ ਵਗੈਰਾ ਕਰਨ ਲੱਗੇ ਹਾਂ ਗਾ ਹੱਥ ਛੁਰੀ ਵਗੈਰਾ ਇਹਨਾਂ ਵੱਜ ਗਿਆ ਕੋਈ ਅੱਲਾ ਪਾਕ ਕਲਮ ਕਰੇਗਾ ਬਿਸਮਿਲਲਾਹ ਰਹਿਮਾਨ ਰਹੀਮ ਪਕੌੜਿਆਂ ਦੇ ਆਲੂ ਕੱਟ ਕੇ ਵਾਸ਼ ਕਰਕੇ ਲੈ ਕੇ ਆ ਗਿਆ ਚਿਪਸ ਦੇ ਵੀ ਜੇ ਕੱਟੇ ਪੈਣੇ ਗਏ ਆਲੂ ਪਹਿਲੇ ਨਾ ਫੱਟਾ ਜਿਹਾ ਵਾਸ਼ ਕਰਨਾ ਆ ਗਿਆ ਅਤੇ ਉਸ ਬਾਅਦ ਮਿਜਾਣ ਫਿਰ ਮਸਾਲਾ ਬਣਾਉਣਾ ਆ ਗਿਆ ਇਹਦੇ 'ਤੇ ਦੇਖੋ ਆ ਵੀ ਇਹਦੇ 'ਤੇ ਗੱਟਾ ਹੈਗਾ ਇਹਦੇ 'ਤੇ ਪਾਣੀ ਮਾਰ ਦਿੰਦੇ ਹਾਂ ਫੱਟਾ ਹੀ ਵਾਸ਼ ਕਰ ਦਿੰਦੇ ਹਾਂ ਅਤੇ ਬਾਹਰ ਨਾਲ ਪਾਣੀ ਛਿੜਕ ਵੀ ਦਿੰਦੇ ਹਾਂ ਕਿ ਕੋਈ ਅਨਾਰ ਨੂੰ ਥੋੜ੍ਹਾ ਬਹੁਤਾ ਨਵਾ ਦਈਏ ਕਿਉਂਕਿ ਹੁਣ ਧੁੱਪ ਨਿਕਲਦੀ ਦੇਖੋ ਉੱਥੋਂ ਸੁੱਕਦੀਆਂ ਜਾ ਰਹੇ ਨੇਗੇ ਜਿਹੜੇ ਇਹਦੇ 'ਤੇ ਆ ਲੱਗਦੇ ਨੇ ਨਾ ਫੁੱਲ ਇਹ ਸੁੱਕ ਸੁੱਕ ਕੇ ਐਵੇਂ ਗਿਰ ਹੀ ਜਾਣੇ ਨੇ ਵਿੱਚੋਂ ਲੇਕਿਨ ਕੋਈ ਬਿਮਾਰੀ ਵਗੈਰਾ ਨਾ ਹੋ ਜਾਵੇ ਇਸ ਵਜ੍ਹਾ ਤੋਂ ਨਾ ਇਹਦੇ 'ਤੇ ਵੀ ਪਾਣੀ ਦੇ ਛਿੱਟੇ ਮਾਰਨੇ ਆਗੇ ਚਲੋ ਜੀ ਬਾਹਰ ਜੀ ਰਸਤੇ 'ਤੇ ਪਾਣੀ ਅੱਛੀ ਤਰ੍ਹਾਂ ਛਿੜਕਤਾ ਹੈਗਾ ਅਤੇ ਇਹ ਵਾਲਾ ਫਰਸ਼ ਜਿਹੜਾ ਹੈ ਵੀ ਜਿਤਨਾ ਹੋ ਸਕਿਆ ਮੇਰੇ ਕੋਲ ਮੈਂ ਵਾਸ਼ ਕੀਤਾ ਹੈਗਾ ਉਹ ਤੋਂ ਅੱਛੀ ਤਰ੍ਹਾਂ ਫੱਟੇ ਵੀ ਜਿਹੜੇ ਨਾ ਵਾਸ਼ ਹੋ ਗਏ ਨੇਗੇ ਅਤੇ ਹੁਣ ਫਿਰ ਬਾਹਰ ਸਿਲੰਡਰ ਵਗੈਰਾ ਕੱਢਣੇ ਆ ਗਏ ਨਾਲ ਨਾਲ ਮਸਾਲਾ ਬਣਾਈ ਜਾਂਦੇ ਅਤੇ ਤਲਾਈ ਕਰਨੀ ਸ਼ੁਰੂ ਕਰਨੇ ਆ ਗਏ ਕਿਉਂਕਿ ਸੂਰਜ ਜਿਹੜਾ ਨਾ ਗਰੂਬ ਹੋਣ ਲੱਗਿਆ ਇੱਥੋਂ ਤੁਹਾਨੂੰ ਦਿਖਾ ਤਾਂ ਨਹੀਂ ਸਕਣਾ ਉਹ ਸਾਹਮਣੇ ਦੇਖੋ ਅਸੀਂ ਚੱਲੇ ਹਾਂ ਚਲੋ ਫਿਰ ਚੱਲ ਕੇ ਚੱਕ ਲੈਣਾ ਬਲਕਿ ਆ ਹੀ ਪਾਇਆ ਪਿਆ ਪਹਿਲੇ ਜੀ ਇਹ ਰੱਖਣੇ ਇੱਥੇ
ਇਹ ਜੀ ਆ ਗਿਆ ਇਹਦਾ ਸਿਲੰਡਰ ਤੇ ਇਸ ਚੁੱਲ੍ਹੇ ਦੀ ਇਸ ਤਰ੍ਹਾਂ ਕੋਈ ਸੈਟਿੰਗ ਕਰਤੀ ਹੈ ਕਿ ਸਿਲੰਡਰ ਇਸ ਸਾਈਡ ਤੇ ਰੱਖਤਾ ਬਾਕੀ ਸਾਰਾ ਸਮਾਨ ਲੈ ਆਉਂਦੇ ਹਾਂ ਚੱਕ ਕੇ ਅੱਜ ਹੀ ਓਨਲੀ ਚਿਪਸ ਐਂਡ ਪਕੌੜੇ ਜਿਹੜਾ ਨਾ ਬਣਾਉਣ ਲੱਗੇ ਆ ਗਏ ਕਿਉਂਕਿ ਹਾਲੇ ਤੱਕ ਮਹੱਲੇਦਾਰਾਂ ਗਾਹਕਾਂ ਨੂੰ ਪਤਾ ਨਹੀਂ ਹੈਗਾ ਕਿ ਸਾਡੇ ਕੋਲ ਨਾ ਇਹ ਚਿਪਸ ਪਕੌੜੇ ਜਿਹੜੇ ਇੰਨਾ ਮਿਲਦੇ ਨੇਗੇ ਕਿਉਂਕਿ ਅੱਗੇ ਵੀ ਤੁਹਾਨੂੰ ਪਤਾ ਛੁੱਟੀਆਂ ਕਾਫੀ ਕੀਤੀਆਂ ਨੇਗੀਆਂ ਗਾਹਕਾਂ ਨੂੰ ਅੱਜ ਪਤਾ ਚੱਲ ਜਾਵੇਗਾ ਉਧਰ ਇਹ ਜਿਹੜੇ ਸੇਲ ਹੋ ਜਾਣਗੇ ਇਨਸ਼ਾ ਅੱਲਾਹ ਤਾਲਾ ਸੁਬਾਹ ਜਿਹੜਾ ਇਹਨਾਂ ਨਾਲ ਸਮੋਸੇ ਬਣਾਵਾਂਗੇ ਆਲੂ ਬੋਇਲ ਹੋਏ ਪਏ ਨੇ ਮਸਾਲਾ ਵਗੈਰਾ ਹੀ ਬਣਿਆ ਪਿਆ ਲੇਕਿਨ ਅੰਮੀ ਜਾਨ ਨੇ ਮੈਨੂੰ ਮਸ਼ਵਰਾ ਦਿੱਤਾ ਕਿ ਬੇਟਾ ਆਪਾਂ ਨਾ ਸਮੋਸੇ ਨਾ ਬਣਾਈ ਕਿ ਬਚ ਜਾਵਣਗੇ ਸੁਬਾਹ ਫਿਰ ਦੇ ਹੋ ਜਾਣਗੇ ਉਹਨਾਂ ਨੇ ਬਿਹਤਰ ਇਹ ਸੁਬਾਹ ਜਿਹੜਾ ਨਾ ਫਸਟ ਟਾਈਮ ਸਮੋਸੇ ਵਗੈਰਾ ਬਣਾਵਾਂਗੇ ਕਿਉਂਕਿ ਇੱਥੇ ਰੇੜੀਆਂ ਵਾਲੇ ਇੱਕ ਦੋ ਬਾਈ ਨਾ ਸਮੋਸੇ ਲਾਉਂਦੇ ਹੁੰਦੇ ਨੇ ਜ਼ਿਆਦਾ ਫਿਰ ਜੇ ਨਾ ਗਾਹਕ ਉਹਨਾਂ ਕੋਲ ਲੱਗ ਗਏ ਹੋਣੇ ਜਿਹੜੇ ਸਾਡੇ ਕੋਲ ਪਹਿਲਾਂ ਲੈਂਦੇ ਹੁੰਦੇ ਸੀ ਉਹ ਜਦੋਂ ਦੇਖਣਗੇ ਉਹਨਾਂ ਨੂੰ ਪਤਾ ਹੈਗਾ ਕਿ ਤੂੰ ਟੇਸਟ ਵੀ ਅੱਛਾ ਮਿਲਦਾ ਫਿਰ ਇੱਥੋਂ ਆਪਣੇ ਕੋਲ ਆ ਕੇ ਲੈ ਕਰਨਗੇ ਹੁਣ ਡੇਲੀ ਇਨਸ਼ਾ ਅੱਲਾਹ ਤਾਲਾ ਤਲਾਈ ਕੀਤੀ ਕਰਨੀ ਕੋਈ ਛੁੱਟੀ ਵਗੈਰਾ ਨਹੀਂ ਕੀਤੀ ਕਰਨੀ ਅਤੇ ਚਿਪਸ ਬੜੀ ਜ਼ਬਰਦਸਤ ਤਲਾਈ ਹੋ ਰਹੀ ਹੈ ਤੇ ਮਾਸ਼ਾਅੱਲਾ ਜੀ ਆਪਣਾ ਚਿਪਸ ਦਾ ਪੂਰ ਜਿਹੜਾ ਰੈਡੀ ਹੋ ਗਿਆ ਚੈੱਕ ਕਰੋ ਇਤਨਾ ਮਜ਼ੇਦਾਰ ਬਣਿਆ ਹੈਗਾ ਤੇ ਉਂਝ ਫਿਰ ਪਕੌੜੇ ਤਲਾਈ ਕਰਨੇ ਆ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਪਕੌੜੇ ਬੜੇ ਨਾ ਜ਼ਬਰਦਸਤ ਲਾਈ ਹੋ ਰਹੀ ਹੈ ਕਿ ਤੁਸੀਂ ਦੇਖੋ ਹਾਲੇ ਤੱਕ ਅੱਛੀ ਤਰ੍ਹਾਂ ਇਹਨਾਂ ਨੂੰ ਪਕਾਉਣਾ ਹੈਗਾ ਤੇ ਫਾਈਨਲੀ ਜੀ ਆਪਣੇ ਪਕੌੜੇ ਜਿਹੜੇ ਨੇ ਇਹ ਵੀ ਤਿਆਰ ਹੋ ਗਏ ਨੇ ਮਾਸ਼ਾਅੱਲਾ ਦੇਖੋ ਕਿੰਨੀ ਪਿਆਰੀ ਤਲਾਈ ਇਹਨਾਂ ਦੀ ਹੋਈ ਹੈਗੀ ਤੇ ਚਿਪਸ ਦੀ ਪਕੌੜਿਆਂ ਦੀ ਤਲਾਈ ਹੋ ਗਈ ਚਿਪਸ ਦੀ ਵੀ ਤਲਾਈ ਹੋ ਗਈ ਤੇ ਇਫਤਾਰੀ ਵੀ ਹੋ ਗਈ ਇਹ ਸੇਲ ਨਹੀਂ ਹੋਏ ਨੇਗੇ ਕਿਉਂਕਿ ਮੈਨੂੰ ਪਹਿਲੇ ਵੀ ਪਤਾ ਸੀਗਾ ਕਿ ਅੱਜ ਪਹਿਲਾ ਦਿਨ ਹੀ ਇੱਕ ਤਰ੍ਹਾਂ ਦਾ ਆਉਣਾ ਹੈਗਾ ਤੇ ਜੇ ਗਾਹਕ ਨੇ ਨਾ ਘੱਟ ਆਣਗੇ ਸੁਬਹ ਹੁਣ ਦੇਖਿਆ ਜੇ ਸੁਬਹ ਗਾਹਕ ਬਹੁਤ ਜ਼ਿਆਦਾ ਸਿਲੰਡਰ ਦੀ ਆਵਾਜ਼ ਹੀ ਇਤਨੀ ਜ਼ਿਆਦਾ ਆਉਂਦੀ ਹੈ ਕਿ ਮਹੱਲੇ ਵਾਲਿਆਂ ਤੋਂ ਪਤਾ ਲੱਗ ਜਾਂਦਾ ਹੈਗਾ ਲੇਕਿਨ ਹੁਣ ਸੁਬਹ ਤੋਂ ਇਨਸ਼ਾ ਅੱਲਾਹ ਤਾਲਾ ਤੁਸੀਂ ਦੇਖਿਆ ਜੇ ਕੰਮ ਜਿਹੜਾ ਨਾ ਪਹਿਲੇ ਦੀ ਤਰ੍ਹਾਂ ਚੱਲਣ ਲੱਗ ਜਾਣਾ ਹੈਗਾ ਚਲੋ ਠੀਕ ਹੋ ਗਿਆ ਤੇ ਬਾਕੀ ਅਗਲਾ ਜਿਹੜਾ ਸਮਾਨ ਹੈਗਾ ਇਹ ਵੀ ਉਹਨਾਂ ਸਮੇਟਣਾ ਸ਼ੁਰੂ ਕਰੀਏ ਸਾਰਾ ਜਿਹੜਾ ਨਾ ਸਮੇਟੀਏ ਇਹਨੂੰ ਕੁੰਜ ਕੇ ਅੰਦਰ ਰੱਖਣੇ ਆ ਗਏ ਫਿਰ ਜਿਹੜਾ ਉਤਨੇ ਟਾਈਮ ਤੱਕ ਕੰਮ ਜਾਣਾ ਸੇਲ ਹੋ ਜਾਣਾ ਉਮੀਦ ਹੈਗੀ ਪਕੌੜੇ ਵਗੈਰਾ ਸੇਲ ਹੋ ਜਾਣਗੇ ਲੰਘਣ ਟੱਪ ਲੰਘ ਟੱਪ ਰਹਿਣਾ ਸਾਰੇ ਗਲੀਆਂ 'ਚ ਦੇਖੋ ਆਂਟੀ ਹੋਰੀ ਹੁਣ ਚਾਰ ਵਾਲੀ ਜਾ ਰਹੀਆਂ ਨੇਗੀਆਂ ਆਪਣੀ ਬੈਂਸਾਂ ਲਈ ਅਤੇ ਚੂੜੀਆਂ ਦੀ ਪੈਕਿੰਗ ਸ਼ੁਰੂ ਕਰਤੀ ਹੈਗੀ ਮੈਂ ਵੀ ਬੰਦ ਕੀਤੀ ਜਾਂਦਾ ਆ ਗਿਆ ਸਾਰੇ ਡੱਬੇ
बाकी ये काम नू तो मैं लगे होया आगे मैं सोच रहा नालो नाल ना वीडियो दी एडिटिंग वगैरह ही कीती रखने आगे ते काम ही जेड़ा ना करने आगे क्योंकि ए दुकान तो कोई नहीं रहना हैगा ते ठीक है अपना व्लॉग जेड़ा हैगा भी इत्थे खत्म कर लगा थानो अच्छा लगे लाजमी अपने चैनल सब्सक्राइब करना वीडियो लाइक कर लेना के दोस्तां रिश्तेदारां नू शेयर भी कर लेना ओके थैंक्स फॉर वाचिंग एंड अल्लाह हाफिज ते मिलने आई सुबह नवे अच्छे तो अच्छे व्लॉग च।